खुदावंद का शुक्र हो कि उसने आज फिर हमें ये मौका दिया है कि हम उसके सामने इकट्ठा होकर खुदावंद की हम्द और तारीफ करें, उसके नाम को ऊंचा करें। सब बहनों के लिए मैं खुदा का शुक्र करती हूँ जो हर मंगल के रोज़ यहाँ इकट्ठा होती हैं और खुदावंद की हम्द और तारीफ के लिए हम अपनी इबादत करते हैं। और मैं शुक्र करती हूँ सारी बहनों के लिए कि वो खुदावंद के नाम को जलाल देती हैं और सबकी जिंदगियों से बड़ी बड़ी हमें गवाहियां सुनने को मिलती हैं जिनसे हम सबका ईमान और ज़्यादा मजबूत होता है। सो मैं बहनों की जिंदगियों के लिए खुदावंद का बहुत शुक्र करती हूँ। सब तो पहले मैं सारिया भैनों जिन्हें भी प्रभु यीशु मसीह के नाम सलाम करनी हूँ और अज की सारी इबादत असं यीशु मसीह के नाम शुरू करते हैं क्योंकि परमेश्वर का कलाम दसता कि जिस काम नूं तुसी मेरे नाम दे विच शुरू कर दे हो उस काम विच तुसी हदों वध फतेह पाउंदे हो। जमीन असमान दे मालक ते खालक प्रभु यहोवा परमेश्वर तुहाडा लख लख शुक्र ते धन्नवाद करदे हां परमेश्वर जी कि तुसी अच्छे परमेश्वर हो। परमेश्वर जी तुसी जींदे परमेश्वर हो, तुसी वफादार परमेश्वर हो। खुदावंद जी तुहाडा शुक्र तुहाडा धन्नवाद करदे परमेश्वर जी अज दे इस दिन दे विच जिस दिन नूं तुसी बनाया प्रभु जी, इस दिन दे विच सानूं इस जमीन ते रखिया ताकि असी तुहाडी तारीफ तुहाडी वडियाई कर सकीए। प्रभु अज दे इस मौके लई तुहाडा शुक्र ते धन्नवाद करदे हां परमेश्वर जी, खास करके प्रभु जी तुहाडा शुक्र तुहाडा धन्नवाद करदे हां इस ग्लोरी टीवी दे लई परमेश्वर, जिस दे जरिए राही परमेश्वर जी सचमुच प्रभु असी लोकां दे घरां दे विच परमेश्वर जी तुहाडे वचन नूं लैके जा सकदे हां। प्रभु जी असी प्रार्थना करदे हां कि इह हमेशा ये ग्लोरी टीवी चलता रहे और परमेश्वर यीशु के नाम जलाल और तारीफ और वडियाई मिलती रहे। प्रभु जी मैं शुक्र धन्यवाद करती हूँ अज इस मीटिंग के लिए,
जो जो भी परमेश्वर इस मीटिंग दे विच अज असीं करिए, प्रार्थना करिए, कलाम च पढ़िए, गीत गाइए, सब कुछ परमेश्वर जी तुहाडे नां नूं जलाल ते तुहाडे नां नूं वडियाई मिले। प्रभु जी साडा इत्थे आउणा, इकट्ठे होना परमेश्वर जी, सचमुच जिन्ने भी भैन भरा सानूं देख रहे आ परमेश्वर जी, सचमुच प्रभु तुसीं उहनां लई वी इक बरकत बनो, तां कि परमेश्वर असीं इक दूसरे लई इसे तरह बरकत दा वास बणीए और यीशु मसीह दे नां नूं असीं अगे अगे लैके जांदे रहिए। प्रभु जी तुहाडा शुक्र, तुहाडा धन्नवाद करदे आ, शुक्र गुजार होने असि अपनी भैन पैम दे लई, ब्रदर सरफराज दे लई, परमेश्वर जी जिन्हां दे राही परमेश्वर जी तू वसीला बनाया है, तां कि परमेश्वर जी सचमुच इस मीडिया दे राही तेरा वचन दुनिया के कोने कोने तक पहुंच सके। प्रभु जी अज साड़िया भैन जोड़ा भी काम परमेश्वर इस मीटिंग दे विच करन, जो कुछ भी ताड़ी तारीफ ताड़ी वडियाई करन, सारा जलाल सारी वडियाई प्रभु यीशु जी तुहानू दिंदे आ, और जिन्हें भी भैन भरा परमेश्वर जी अज इस वचन नूं सुन, जो भी परमेश्वर असी गीतां नूं सुन, सचमुच इस विचों बरकत पाउण। प्रभु जी ताड़ा शुक्र, ताड़ा धन्नवाद करदे आ, सारी मीटिंग नूं परमेश्वर जी ताड़े पाक और पवित्र हाथ विच दिंदे आ, और सारा कुछ मंगदे आ प्रभु यीशु मसीह दे नां दे विच, आमेन। आए कौमो सब खुदावन की हमद करो, आए उम्मतो सब उसकी सितायश करो, क्योंकि हम पर उसकी बड़ी शफकत है और खुदावन की सच्चाई अबदी है। खुदावन की हमद करो। खुदा अपने पाकलाम के पढ़े और सुने जाने पर अपनी बरकत बख्शे, आमीन। जैसे कि पाकलाम में लिखा है कि जहां दो या तीन मेरे नाम से इकट्ठे होंगे, मैं उनके बीच में हाजिर होऊंगा। हम दो या तीन से ज्यादा हैं और हमारा ये ईमान है कि खुदावंद हमारे बीच में है और हमारी दुआओं को सुनता है। आओ हम मिलके खुदावंद की हमद और तारीफ करें। हम एक और ज़बूर गाएंगे, वो हमारी किताबों में नंबर 1 है, तेरिया सिफ्तां दे गौणे गीत करना शुक्र खुदा। Thank you.
ਮੇਰੇ ਭੈਣਾਂ ਤੋਂ ਭਰਾਵੋ, ਤੁਸੀਂ ਸਾਰੇ ਜਾਣਦੇ ਹੋ ਕਿ ਤੁਸੀਂ ਪਹਿਲਾਂ ਵੀ ਸਾਡੀ ਇਹ ਲੇਡੀਜ਼ ਮੀਟਿੰਗ ਦੇਖਦੇ ਹੋ, ਅਤੇ ਅੱਜ ਸਾਡੇ ਨਾਲ ਅਸੀਂ ਇੱਕ ਸਪੈਸ਼ਲ ਗੈਸਟ ਜਿਹੜੇ ਆ, ਬੜੇ ਹੀ ਸਾਡੇ ਪਿਆਰੇ, ਬੜੇ ਹੀ ਸਾਡੇ ਕੀ ਕਹਿੰਦੇ ਹੁੰਦੇ, ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਉਹਨਾਂ ਦਾ ਸ਼ੁਕਰ ਕਰਦੇ ਹਾਂ ਕਿ ਸੱਚਮੁੱਚ ਉਹ ਸਾਡੇ ਅੱਜ ਦਰਮਿਆਨ ਆ, ਸਿਸਟਰ ਪੈਮ ਹੋਣੀ ਔਰ ਬ੍ਰਦਰ ਸਰਫਰਾਜ਼ ਹੋਣੀ, ਜਿਹਨਾਂ ਨੇ ਜੋ ਸਾਡੀ ਮੀਟਿੰਗ ਦੇ ਵਿੱਚ ਅੱਜ ਆਏ ਆ, ਅਤੇ ਆਣ ਕੇ ਇਹਨਾਂ ਨੇ ਜਿਸ ਤਰ੍ਹਾਂ ਸਾਡੇ ਨਾਲ ਅੱਜ ਕੁਛ ਤੁਹਾਨੂੰ ਸਰਪ੍ਰਾਈਜ਼ ਦੇਣਾ, ਕੁਛ ਡਿਫਰੈਂਟ ਕੁਛ ਸ਼ੇਅਰ ਕਰਨਗੇ ਔਰ ਡਿਫਰੈਂਟਲੀ ਕੁਛ ਕਰਕੇ ਦਿਖਾਉਣਗੇ, ਔਰ ਮੈਂ ਉਮੀਦ ਰੱਖਦੀ ਕਿ ਤੁਸੀਂ ਬਹੁਤ ਸਾਰੀ ਅੱਜ ਇਸ ਤੋਂ ਬਰਕਤ ਪਾਓਗੇ ਔਰ ਅਸੀਂ ਸਾਰੇ ਜਣੇ ਰਲ ਕੇ ਇੰਜੋਏ ਕਰਾਂਗੇ, ਖੁਸ਼ੀ ਮਨਾਵਾਂਗੇ, ਔਰ ਸਭ ਤੋਂ ਵੱਡੀ ਗੱਲ ਕਿ ਆਪਾਂ ਖੁਦਾਵਾਂ ਦੀ ਤਾਰੀਫ ਕਰਾਂਗੇ। ਆਮੇਨ।
जिंदा हो सकता प्रभु यीशु मसीह आते तो सचमुच आप कि खुश होंगे जो आप जानते कि साडा प्रभु यीशु मसीह जो साढ़े घर आऊगा तो असं कि कहते होंगे खुद किस्मत आ जिदा किन्ने असी वो लोग आ जिन्हें कि इन्ने प्रैशस आ खदावन के खदावन साढ़े घर आए तो असी खदावन की सचमुच इन्नी तारीफ भी करिए तो सेवा भी करिए तो सचमुच असी अगे अपने आप चुका दीए तो परमेश्वर सचमुच साढ़े तो खुश हो एक दिन यीशु मेरे घर विच आए एक दिन यीशु मेरे घर आए एक दिन यीशु मेरे घर आए मेरे घर खुदा जो आए तो मैं तो बहुत खुश होगी सचमुच जिस तरह जक्की के घर विच खुदा आया सी तो उसके घर विच नजात आ गई सी तो सो मैं भी उस दिन बहुत खुश होऊंगी अपना सारा कुछ खुदा दे अगे रख के अपना सारा दिल जान बहुत ना जिस तरह प्रभु कहता मैंने प्यार करते हैं असं भी उन्होंने उस तरह प्यार करते हैं और सचमुच असी तैयारी में हाँ कि कदों प्रभु आवे असी उहदे नाल जाइए आमीन। हाँ जी यीशु वैसे मेरे घर हर रोज़ आता आत्मा दे विच पर जिस दिन वो शरीर में आया मैं उहदे चरण नहीं छड्डणे उहदे मैं चरण चुम चुम के उहदी सिजदा उहदी शुक्रगुजारी और उहदी बंदगी करूँगी सचमुच मैं सारा कुछ छड्ड के बस उहदे चरणां दे विच बैठूँगी यीशु मसीह दे नाम विच आमेन। ओके मैं सारे नूं जय मसीह दी कहिंदी आ जिद्दां क्वेश्चन नहीं कीता गया भी जिद्दां तुहाडे घर परमेश्वर आवे ते तुसीं उहनूं किद्दां स्वागत करोगे भी मैं ते इह दसणा चाहुंदी आ कि परमेश्वर तो जो ही तुम उन्होंने पुकारते हैं तो वह ते हमेशा तेजे अंग संग हों तो एक दिन रियल है ना मैं उन्होंने मंगती सी तो सचमुच उन्हें सारी डोर नॉक की है ना तो मैं सच्ची जो डोर खोलन जाती हाँ तो मैं तो फेस नहीं देखती हैगी तो बिल्कुल सफेद कपड़िया के खड़े है ना तो मैं खुदा का बहुत शुक्र गुजार करती वह ड्रीम से पर मैं इदा सी जिदा रियल लाइफ के मैं देखा हाले भी मेरे अखा के मूहरे उदा आते होंगे ने जिदा इस तरह भैन जी ने मैंने पूछा है क्वेश्चन इस तरह मेरी जिंदगी दे विच भी खुदा ने मिरकल बहुत किए आ जे सचमुच मेरे सचमुच आके कोल खड़े हो जाए मैं तो उन्होंने फुट के जप्पी पालवा कभी ना छड़ा उन्होंने नाल जान मैं रैडी हो जावा खुदावन इन्नी वो पवित्र आत्मा आ है ना सच्ची त सुंदर लोड आखदा जी सब न मिले ड्रीमा दे विच तो आप फील कर दे पर सच्ची जो फील करेंगे पता नहीं अपना की हाल होगा पर मैं शुक्र कर दी सच्ची असी मिलिए खुदा नूं आमीन।
ਯੂਸੁਫ ਸਾਡੇ ਘਰ ਆਏ ਵਾਓ ਇਹਨਾਂ ਨਾਲੋਂ ਵੱਡੀ ਖੁਸ਼ੀ ਦੀ ਹੋਰ ਕਿਹੜੀ ਗੱਲ ਹੈਗੀ ਕਿ ਜਿਸ ਪਰਮੇਸ਼ੁਰ ਦੀ ਆਪਾਂ ਦਿਨ ਰਾਤ ਪੂਜਾ ਕਰਦੇ ਹਾਂ ਔਰ ਇੱਕ ਦਿਨ ਉਹ ਸਾਡੇ ਘਰ ਆ ਕੇ ਖੜਾ ਹੋ ਜਾਏ ਜਦੋਂ ਮੈਂ ਇਹ ਸੁਣਿਆ ਕਿ ਪ੍ਰਭੂ ਜੀ ਅਸੀਂ ਬੈਤਨੀ ਆਏ ਹੈਗੇ ਆ ਤਾਂ ਬਾਈਬਲ ਦੇ ਵਿੱਚ ਇੱਕ ਕਹਾਣੀ ਹੈਗੀ ਕਿ ਇੱਕ ਔਰਤ ਸੀਗੀ ਜਿਹੜੀ ਨਾ ਪਰਮੇਸ਼ੁਰ ਦੇ ਕੋਲ ਆਈ ਔਰ ਉਹਨੇ ਆਪਣਾ ਇੱਤਰ ਉਹਦੇ ਪੈਰਾਂ ਦੇ ਉੱਤੇ ਡੋਲਿਆ ਔਰ ਆਪਣੇ ਵਾਲਾਂ ਦੇ ਨਾਲ ਉਹਨੂੰ ਪਹੁੰਚਿਆ ਤਾਂ ਉਸ ਵਕਤ ਉਹਨੇ ਕਿਸੇ ਦੀ ਕੋਈ ਪਰਵਾਹ ਨਹੀਂ ਕੀਤੀ ਸੀਗੀ ਕਿ ਕੋਈ ਮੈਨੂੰ ਦੇਖ ਰਿਹਾ ਕੋਈ ਮੈਨੂੰ ਹੱਸ ਰਿਹਾ ਦੇਖ ਕੇ ਪਰ ਉਹ ਪਰਮੇਸ਼ੁਰ ਦੀ ਬੰਦਗੀ ਉਹ ਰੋ ਰੋ ਕੇ ਜਿੱਦਾਂ ਪਰਮੇਸ਼ੁਰ ਦੇ ਕਦਮਾਂ ਵਿੱਚ ਡਿੱਗੀ ਹੋਈ ਸੀ ਤਾਂ ਜਦੋਂ ਮੈਂ ਕਹਾਣੀ ਪੜ੍ਹੀ ਤਾਂ ਮੈਨੂੰ ਬਹੁਤ ਅੱਛਾ ਲੱਗਿਆ ਤਾਂ ਮੇਰੀ ਭੈਣ ਸ਼ੀਲਾ ਨੇ ਮੈਨੂੰ ਕ੍ਰਿਸਮਿਸ 'ਤੇ ਗਿਫਟ ਦਿੱਤਾ ਸੀਗਾ ਉਹ ਹੈਗਾ ਸ਼ਨੈਲ ਪਰਫਿਊਮ ਹੈਗਾ ਤਾਂ ਮੈਂ ਕਿਹਾ ਪ੍ਰਭੂ ਜੀ ਮੇਰੇ ਘਰ ਤਾਂ ਸਾਹ ਨਾਲੋਂ ਮਹਿੰਗਾ ਮੇਰਾ ਇਹ ਹੈਗਾ ਇਹ ਮੈਂ ਤੁਹਾਡੇ ਕਦਮਾਂ 'ਤੇ ਡੋਲੂੰਗੀ ਔਰ ਮੇਰੇ ਬਾਲ ਐਡੇ ਵੱਡੇ ਤਾਂ ਨਹੀਂ ਗਏ ਪਰ ਫਿਰ ਵੀ ਮੈਂ ਆਪਣੇ ਪਰਮੇਸ਼ੁਰ ਨੂੰ ਹੈ ਨਾ ਆਪਣੀ ਪੂਰੀ ਸੱਚਾਈ ਨਾਲ ਆਪਣੇ ਪੂਰੇ ਦਿਲ ਨਾਲ ਔਰ ਜੋ ਕੁਛ ਮੇਰੇ ਕੋਲ ਮੇਰਾ ਹੈਗਾ ਵਾ ਉਹ ਆਪਣੇ ਪਰਮੇਸ਼ੁਰ ਦੇ ਕਦਮਾਂ ਵਿੱਚ ਰੱਖ ਦੂੰਗੀ ਔਰ ਕਾਸ਼ ਇਹ ਗੱਲ ਸੱਚੀ ਹੋ ਜਾਏ ਕਿ ਪ੍ਰਭੂ ਯਿਸੂ ਮਸੀਹ ਅੱਜ ਹੀ ਸਾਡੇ ਘਰ ਆ ਜਾਏ As we've just heard how we would feel if we encountered Jesus personally, I believe that we encounter him every day with his awesome and beautiful presence through his Holy Spirit. But if I was to see him personally, to me, he would be my good shepherd. Because the good shepherd is the one that embraces you with his love daily. He comforts you, he strengthens you, and he watches over you. And I feel that that is what Jesus is to me. He's my good shepherd. He has comforted me. He's embraced me with his loving arms. He's my strength. He's my rock. He's my everything. And I would just want to, you know, embrace him with my arms. And I just wouldn't want to let go of him because he is the only good shepherd. ਮੈਂ ਸਾਰਿਆਂ ਤੋਂ ਪਹਿਲਾਂ ਪ੍ਰਭੂ ਯਿਸੂ ਮਸੀਹ ਦੇ ਨਾਂ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਜੈ ਮਸੀਹ ਦੀ ਕਹਿੰਦੀ ਹਾਂ ਜਿਨ੍ਹਾਂ ਨੇ ਸਾਡੀ ਵੀਡੀਓ ਦੇਖਣੀ ਆ ਸਾਰਿਆਂ ਨੂੰ ਦੇਖਣ ਵਾਲਿਆਂ ਨੂੰ ਜੈ ਮਸੀਹ ਦੀ ਦਿੰਦੇ ਹਾਂ ਮੇਰਾ ਖਿਆਲ ਹੈ ਤੁਸੀਂ ਸਾਰੇ ਬਹੁਤ ਬਰਕਤ ਪਾਓਗੇ ਜਿਸ ਤਰ੍ਹਾਂ ਭੈਣ ਨੇ ਕੁਐਸਚਨ ਕੀਤਾ ਕਿਹੜਾ ਕੁਐਸਚਨ ਉਹਨਾਂ ਨੇ ਸਾਡੇ ਨਾਲ ਕੀਤਾ ਅਸੀਂ ਕਹਿੰਦੇ ਜਦੋਂ ਯਿਸੂ ਮਸੀਹ ਨੂੰ ਅਸੀਂ ਹੁਣ ਤਾਂ ਜਿੱਦਾਂ ਰੀਡ ਕਰਦੇ ਹਾਂ ਤਾਂ ਯਿਸੂ ਮਸੀਹ ਸਾਡੇ ਅੰਦਰ ਆ ਜਾਂਦਾ ਉਦੋਂ ਸਾਡਾ ਦਰਵਾਜ਼ਾ ਖੜਕਾ ਦਿੰਦਾ ਤਾਂ ਉਹ ਸਾਡੇ ਕੋਲ ਆ ਜਾਂਦਾ ਅਸੀਂ ਬਹੁਤ ਸ਼ਾਂਤੀ ਪਾਉਂਦੇ ਹਾਂ ਜਦੋਂ ਯਿਸੂ ਮਸੀਹ ਆ ਜਾਂਦਾ ਅਤੇ ਜਦੋਂ ਸੱਚੀ ਮਿੱਚੀ ਸਾਡੇ ਕੋਲ ਆ ਕੇ ਖੜੇ ਹੋ ਜੂਗੇ ਉਦੋਂ ਅਸੀਂ ਕਿੱਦਾਂ ਹੋਵੋਂਗੇ ਅਸੀਂ ਯਿਸੂ ਮਸੀਹ ਨੂੰ ਕਦੀ ਨਾ ਆਪਣੇ ਕੋਲੋਂ ਜਾਣ ਦੇਵੋਂਗੇ ਅਸੀਂ ਯਿਸੂ ਮਸੀਹ ਨੂੰ ਕਹਾਂਗੇ ਪਰਮੇਸ਼ੁਰ ਤੂੰ ਸਾਡੇ ਨਾਲ ਵਾਅਦਾ ਕੀਤਾ ਅਤੇ ਤੂੰ ਬਚ ਤੇਰਾ ਘਰਾਣਾ ਬਚਾਇਆ ਜਾਊਗਾ ਅਤੇ ਪਰਮੇਸ਼ੁਰ ਹੁਣ ਤੂੰ ਮੇਰੇ ਘਰਾਣੇ ਦੇ ਵਿੱਚ ਆ ਗਿਆ ਹੁਣ ਤੂੰ ਮੇਰੇ ਘਰ ਹੀ ਆ ਗਿਆ ਹੁਣ ਤੂੰ ਕਦੀ ਵੀ ਸਾਨੂੰ ਛੱਡ ਕੇ ਨਾ ਜਾਈਂ ਸਾਨੂੰ ਆਪਣੇ ਨਾਲ ਹੀ ਲਿਜਾਈਂ ਜਿੱਥੇ ਤੂੰ ਜਾਣਾ ਅਸੀਂ ਤੇਰੇ ਨਾਲ ਜਾਣਾ ਆਮੇਨ ਹਾਂਜੀ ਸਾਰਿਆਂ ਨੂੰ ਖੁਦਾਵੰਦ ਯਿਸੂ ਮਸੀਹ ਦੇ ਨਾਮ ਵਿੱਚ ਸਲਾਮ ਔਰ ਜੈ ਮਸੀਹ ਕੀ ਸਿਸਟਰ ਜੀ ਨੇ ਸਵਾਲ ਕੀਤਾ ਹੈ ਕਿ ਜੇ ਖੁਦਾਵੰਦ ਯਿਸੂ ਮਸੀਹ ਤੁਹਾਡੇ ਘਰ ਆਵੇ ਤਾਂ ਤੁਸੀਂ ਕੀ ਕਰੋਗੇ ਮੈਨੂੰ ਹੋਰ ਕੁਛ ਤਾਂ ਨਹੀਂ ਆਉਂਦਾ ਪਰ ਮੇਰਾ ਖਿਆਲ ਹੈ ਮੈਂ ਖੁਦਾਵੰਦ ਯਿਸੂ ਮਸੀਹ ਦੇ ਕਦਮਾਂ ਵਿੱਚ ਬੈਠ ਕੇ ਅਤੇ ਮੈਂ ਉਹਨਾਂ ਦੀ ਹਮਦ ਅਤੇ ਤਾਰੀਫ ਕਰਦੀ ਰਹੂੰਗੀ ਮੈਂ ਉਹਨਾਂ ਦੀ ਤਾਰੀਫ ਵਿੱਚ ਉਹਨਾਂ ਦੀ ਹਮਦ ਵਿੱਚ ਗੀਤ ਗਾਊਂਗੀ ਜਿੰਨੀ ਵੀ ਮੇਰੀ ਆਵਾਜ਼ ਹੈਗੀ ਹੈ ਮੈਂ ਮਰਦੇ ਦਮ ਤੱਕ ਉਹਨਾਂ ਦੀ ਹਮਦ ਅਤੇ ਤਾਰੀਫ ਕਰੂੰਗੀ ਥੈਂਕ ਯੂ ਸਾਰਿਆਂ ਨੇ ਬਹੁਤ ਸੋਹਣੇ ਜਵਾਬ ਦਿੱਤੇ ਮੈਨੂੰ ਬਹੁਤ ਖੁਸ਼ੀ ਹੋਈ ਮੈਨੂੰ ਲੱਗਦਾ ਕਿ ਅਸੀਂ ਅਗਰ ਲੋਰਡ ਜੀਸਸ ਨੂੰ ਫਸਟ ਟਾਈਮ ਦੇਖਾਂਗੇ ਪਹਿਚਾਣ ਲਾਂਗੇ ਸਭ ਤੋਂ ਪਹਿਲਾਂ ਸਾਡੀਆਂ ਅੱਖਾਂ ਚਾਂਸੂ ਹੋਣਗੇ ਮੈਂ ਤਾਂ ਸੋਚਦੀ ਹਾਂ ਕਿ ਮੈਂ ਰੋ ਰੋ ਕੇ ਕਹਿੰਦੇ ਖੁਸ਼ੀ ਦੇ ਵਿੱਚ ਨਾ ਖੁਸ਼ੀ ਦੇ ਆਂਸੂ ਜਿਹੜੇ ਹੋਣਗੇ ਸੱਚਮੁੱਚ ਪਰਮੇਸ਼ੁਰ ਦੇ ਅੱਗੇ ਸਾਰਾ ਕੁਛ ਡੋਲ ਦੂੰਗੀ ਕਿ ਪ੍ਰਭੂ ਸੱਚਮੁੱਚ ਅਸੀਂ ਜਿਸ ਉਡੀਕ ਦੇ ਵਿੱਚ ਸੀ ਜਿਸ ਤੇਰੀ ਤਾਰੀਫ ਦੇ ਵਿੱਚ ਸੀ ਜਿੱਦਾਂ ਹੁਣ ਕਲਾਮ 'ਚ ਲਿਖਿਆ ਕਿ ਹੁਣ ਅਸੀਂ ਧੁੰਦਲਾ ਧੁੰਦਲਾ ਦੇਖਦੇ ਹਾਂ ਇੱਕ ਦਿਨ ਅਸੀਂ ਰੂਬਰੂ ਦੇਖਾਂਗੇ ਸੱਚਮੁੱਚ ਇੱਕ ਦਿਨ ਜਦੋਂ ਅਸੀਂ ਆਪਣੇ ਪ੍ਰਭੂ ਯਿਸੂ ਮਸੀਹ ਦੇ ਨਾਲ ਰਵਾਂਗੇ ਇਕੱਠੇ ਬਹਿ ਕੇ ਗੱਲਾਂ ਕਰਾਂਗੇ ਖਾਵਾਂਗੇ ਉਹ ਕਿੰਨਾ ਸੋਹਣਾ ਦਿਨ ਹੋਊਗਾ ਤਾਂ ਮੈਂ ਸਾਰੇ ਭੈਣ ਭਰਾਵਾਂ ਨੂੰ ਇਹੀ ਕਹਿਣਾ ਚਾਹੁੰਦੀ ਕਿ ਇਸ ਜੋ ਵੀ ਇੰਤਜ਼ਾਰੀ ਹੈ ਨਾ ਇਹਦੇ ਵਿੱਚ ਤਿਆਰੀ ਕਰ ਲਓ ਕਿਉਂਕਿ ਪ੍ਰਭੂ ਯਿਸੂ ਮਸੀਹ ਬਹੁਤ ਜਲਦੀ ਆਉਣ ਵਾਲੇ ਆ ਹੋ ਸਕਦਾ ਅੱਜ ਹੀ ਸਾਡੇ ਘਰਾਂ ਦੇ ਵਿੱਚ ਆ ਜਾਣ ਅੱਜ ਹੀ ਸਾਡੇ ਕੋਲ ਆ ਜਾਣ ਤਾਂ ਸੱਚਮੁੱਚ ਸਾਨੂੰ ਆਪਣੇ ਨਾਲ ਲੈ ਜਾਣ ਅਤੇ ਇਸੇ ਤਰ੍ਹਾਂ ਅਸੀਂ ਪ੍ਰਭੂ ਨੂੰ ਇਹੀ ਕਹਾਂਗੇ ਕਿ ਪ੍ਰਭੂ ਜਿੱਥੇ ਤੂੰ ਹੋਵੇ ਅਸੀਂ ਵੀ ਤੇਰੇ ਨਾਲ ਹੋਈਏ ਸੱਚਮੁੱਚ ਉਹਨੂੰ ਇੱਦਾਂ ਨਹੀਂ ਅਸੀਂ ਉਹਨੂੰ ਇੱਥੇ ਰੱਖੀ ਛੱਡਣਾ ਆਪਣੇ ਘਰ 'ਚ ਅਸੀਂ ਉਹਦੇ ਨਾਲ ਜਾਣਾ ਜਿੱਥੇ ਪਰਮੇਸ਼ੁਰ ਨੇ ਜਾਣਾ ਕਿਉਂਕਿ ਉਹਦਾ ਘਰ ਜਿਹੜਾ ਸਵਰਗ ਦੇ ਵਿੱਚ ਆ ਤਾਂ ਉੱਥੇ ਸਾਨੂੰ ਲੈ ਕੇ ਜਾਣਾ ਚਾਹੁੰਦਾ ਸੋ ਖੁਦਾਵੰਦ ਦੇ ਲਈ ਅਸੀਂ ਉਹਦੀ ਤਾਰੀਫ ਉਹਦੀ ਵਡਿਆਈ ਕਰਦੇ ਹਾਂ ਸਾਰਿਆਂ ਨੂੰ ਜੈ ਮਸੀਹ ਦੀ ਕਹਿੰਦੇ ਹਾਂ ਕਿ ਤੁਸੀਂ ਇਸ ਪ੍ਰੋਗਰਾਮ ਤੋਂ ਬਹੁਤ ਸਾਰੀ ਬਰਕਤ ਪਾਓਗੇ ਔਰ ਅਸੀਂ ਤੁਹਾਨੂੰ ਸਾਰਿਆਂ ਨੂੰ ਵੀ ਇਹੀ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਜਿੱਦਾਂ ਜਿੱਦਾਂ ਵੀ ਤੁਸੀਂ ਆ ਮੀਟਿੰਗਾਂ ਸਾਡੀਆਂ ਦੇਖਦੇ ਹਾਂ ਅਸੀਂ ਹਮੇਸ਼ਾ ਇਹੀ ਅਰਜ ਕਰਦੇ ਹਾਂ ਕਿ ਅਗਰ ਸਾਡਾ ਕੋਈ ਭੈਣ ਭਰਾ ਇਸ ਖੁਸ਼ਖਬਰੀ ਤੋਂ ਇਸ ਉਮੀਦ ਤੋਂ ਪਿੱਛੇ ਆ ਤਾਂ ਉਹ ਆ ਕੇ ਆਪਣੀ ਜ਼ਿੰਦਗੀ ਪ੍ਰਭੂ ਯਿਸੂ ਮਸੀਹ ਨੂੰ ਦੇ ਕੇ ਇਹ ਉਮੀਦ ਨੂੰ ਪਾ ਲਵੇ
ਤਾਂ ਹਮੇਸ਼ਾ ਦੀ ਜ਼ਿੰਦਗੀ ਲੈ ਲਵੇ। ਔਰ ਸਾਡਾ ਪ੍ਰਭੂ ਯਿਸੂ ਮਸੀਹ ਸਾਰਿਆਂ ਦੇ ਘਰਾਂ ਦੇ ਵਿੱਚ ਆਉਣਾ ਚਾਹੁੰਦਾ, ਜਿੱਦਾਂ ਉਹ ਸਾਡੇ ਘਰਾਂ ਦੇ ਵਿੱਚ ਆਉਂਦਾ ਉਹ ਤੁਹਾਡੇ ਵੀ ਆਊਗਾ, ਅਤੇ ਤੁਹਾਨੂੰ ਵੀ ਉਹੀ ਬਰਕਤ ਦਊਗਾ ਜਿਹੜੀਆਂ ਬਰਕਤਾਂ ਉਹਨੇ ਸਾਨੂੰ ਦਿੱਤੀਆਂ। ਕਦਾਵਾਂ ਤੁਹਾਨੂੰ ਬਹੁਤ ਸਾਰੀ ਬਰਕਤ ਦੇਵੇ ਯਿਸੂ ਮਸੀਹ ਨਾਮ ਦੇ ਵਿੱਚ। ਆਮੇਨ। ਸਿਸਟਰ ਪੰਮੀ ਸਾਡੇ ਨਾਲ ਹੈ, ਆਫਕੋਰਸ ਮੈਨੂੰ ਅੱਜ ਬਹੁਤ ਖੁਸ਼ੀ ਹੈ ਕਿ ਮੈਂ ਬਿਲਕੁਲ ਆਪਣੀ ਕਿਚਨ ਵਿੱਚ ਹੁੰਦੀ ਹਾਂ, ਗਲੋਰੀ ਕਿਚਨ ਦੇ ਵਿੱਚ, ਲੇਕਿਨ ਅੱਜ ਮੇਰੇ ਨਾਲ ਇੰਨੇ ਜ਼ਿਆਦਾ ਮੇਰੇ ਮਹਿਮਾਨ ਨੇ, ਔਰ ਸਭ ਤੋਂ ਜ਼ਿਆਦਾ ਮੈਂ ਸ਼ੁਕਰ ਅਦਾ ਕਰਨਾ ਚਾਹੁੰਦੀ ਇਸ ਫੈਲੋਸ਼ਿਪ ਦਾ, ਜਿਨ੍ਹਾਂ ਨੇ ਬਹੁਤ ਸਾਰਾ ਪਿਆਰ ਸਾਨੂੰ ਸਾਰਿਆਂ ਨੂੰ ਦਿੱਤਾ, ਅੱਛੇ ਪ੍ਰੋਗਰਾਮ ਦਿੱਤੇ ਨੇ, ਲੇਕਿਨ ਅੱਜ ਮੇਰੇ ਕੋਲ ਥੋੜ੍ਹੇ ਜ਼ਿਆਦਾ ਕੰਮ ਲੈ ਰਹੇ ਨੇ। ਤੁਸੀਂ ਸਾਰੇ ਜਾਣਦੇ ਹੋ ਕਿ ਜਿਸ ਆਪਾਂ ਦੇਖਦੇ ਹਾਂ ਰੋਜ਼ ਹੀ ਸਿਸਟਰ ਪੈਮ ਨਵੇਂ ਨਵੇਂ ਖਾਣੇ ਬਣਾ ਕੇ ਸਾਨੂੰ ਨਾ ਕਿਚਨ ਦੇ ਵਿੱਚ ਦਿਖਾਉਂਦੇ ਰਹਿੰਦੇ। ਅਸੀਂ ਸਿਸਟਰ ਨੂੰ ਫੋਨ ਕਰਕੇ ਕਿਹਾ ਕਿ ਤੁਸੀਂ ਸਾਡੇ ਵੀ ਇੱਥੇ ਕਿਚਨ ਦੇ ਵਿੱਚ ਆਓ ਅਤੇ ਸਾਡੇ ਨਾਲ ਵੀ ਸ਼ੇਅਰ ਕਰੋ ਕਿ ਤੁਸੀਂ ਕਿੱਦਾਂ ਬਣਾਉਂਦੇ ਹੋ। ਦੇਖੀਏ ਤਾਂ ਸਹੀ, ਅਸੀਂ ਸੋਚਿਆ ਕਿ ਪਤਾ ਸਿਸਟਰ ਪੈਮ ਬਣਿਆ ਬਣਿਆ ਲੈ ਆ ਕੇ ਤਾਂ ਐਵੇਂ ਉੱਥੇ ਦਿਖਾ ਦਿੰਦੇ ਆ। ਅਸੀਂ ਕਿਹਾ ਕਿ ਅੱਜ ਰੀਅਲੀ ਅਸੀਂ ਦੇਖਣਾ ਚਾਹੁੰਦੇ ਹਾਂ ਸਿਸਟਰ ਖੜੇ ਹੋ ਗਏ ਤੁਹਾਡੇ ਨਾਲ ਕਿ ਤੁਸੀਂ ਕਿਸ ਤਰ੍ਹਾਂ ਦਾ ਖਾਣਾ ਬਣਾਉਂਦੇ ਹੋ, ਕਿਉਂਕਿ ਜਦੋਂ ਆਪਾਂ ਟੈਲੀਵਿਜ਼ਨ 'ਤੇ ਦੇਖਦੇ ਹਾਂ ਗਲੋਰੀ ਟੀਵੀ 'ਤੇ, ਤਾਂ ਇੱਦਾਂ ਲੱਗਦਾ ਹੁੰਦਾ ਕਿ ਕਾਸ਼ ਅਸੀਂ ਵੀ ਆਹ ਖਾਣਾ ਖਾਣ ਲਈ ਉੱਥੇ ਹੋ ਲੱਗ ਗਏ ਹੁੰਦੇ। ਤਾਂ ਸਿਸਟਰ ਪੈਮ ਅਸੀਂ ਬਹੁਤ ਬਹੁਤ ਤੁਹਾਡਾ ਥੈਂਕ ਯੂ ਕਰਦੇ ਤੁਸੀਂ ਸਾਡੀ ਕਿਚਨ ਦੇ ਵਿੱਚ ਅੱਜ ਆਏ ਬੈਡਫੋਰਡ ਦੇ ਵਿੱਚ, ਅਤੇ ਅਸੀਂ ਅੱਜ ਦੇਖਣਾ, ਅਸੀਂ ਜਾਂਦੇ ਹਾਂ ਆਪਣੀ ਸਿਸਟਰ ਵੀ ਨਾਲ ਕਿ ਜੋ ਸੈਲਡ ਦੀ ਤਿਆਰੀ ਕਰ ਰਹੇ ਹਾਂ। ਸੈਲਡ ਖਾਣਾ ਇਹ ਸਾਰਿਆਂ ਨਾਲੋਂ ਜ਼ਿਆਦਾ ਹੈਲਥੀ ਹੈ, ਇਹਦੇ ਨਾਲ ਆਪਣਾ ਭਾਰ ਨਹੀਂ ਵੱਧਦਾ ਹੈਗਾ, ਕਈ ਬਿਮਾਰੀਆਂ ਤੋਂ ਆਪਾਂ ਬਚ ਕੇ ਰਹਿੰਦੇ ਹੈਗੇ ਹਾਂ। ਔਰ ਜਿਹੜਾ ਸੈਲਡ ਆ ਆਪਾਂ ਲਈ ਬਹੁਤ ਜ਼ਰੂਰੀ ਹੈ, ਅੱਜ ਦਾ ਜਿਹੜਾ ਮੇਰਾ ਸੈਲਡ ਹੈ ਇਹਦੇ ਵਿੱਚ ਮੈਂ ਕੈਰਟਸ ਪਾਈ ਹੈ, ਵਿਟਾਮਿਨ ਸੀ, ਇਹਦੇ ਵਿੱਚ ਮੈਂ ਨਾਈਸ ਲੈਟਿਸ ਪਾਇਆ ਹੈਗਾ, ਕਿਊਕੰਬਰ ਪਾਏਗੀ ਅਤੇ ਟਮਾਟਰ ਹੈਗੇ, ਸਾਰਾ ਜਿਹੜਾ ਹੈਗਾ ਹੈਲਥੀ ਹੈ, ਕੋਈ ਫੈਟਨਿੰਗ ਨਹੀਂ ਹੈਗੀ, ਕੋਈ ਬਲੱਡ ਕਲਸਟਰ ਤੁਹਾਡਾ ਹੈਵੀ ਨਹੀਂ ਹੋਏਗਾ, ਕੋਈ ਸਾਲਟ ਨਹੀਂ ਪਾਇਆ। ਸੋ ਤੁਸੀਂ ਸਾਰਾ ਨਾ ਖਾਈਓ, ਸਾਰਿਆਂ ਲਈ ਪਲੀਜ਼ ਥੋੜ੍ਹਾ ਥੋੜ੍ਹਾ ਰਹਿ ਲਓ। ਅੱਜ ਦੇਖਦੇ ਹਾਂ ਵੀ ਇਹਨਾਂ ਦਾ ਕੀ ਅਸਲੀ ਜਿਹੜਾ ਕੀ ਕਹਿੰਦੇ ਹੁੰਦੇ ਆ ਭੇਦ ਕੀ ਇਹਦੇ ਵਿੱਚ, ਹੈ ਨਾ, ਜਿਹੜਾ ਕਾਹਤੋਂ ਇਹ ਸੈਲਡ ਲੈਂਦੇ ਆ। ਪੁੱਛੋ ਕਿ ਸੈਲਡ ਦੇ ਵਿੱਚ ਕੀ ਲੈਂਦੇ, ਕਿਉਂਕਿ ਅਸੀਂ ਦੇਖਿਆ ਕਿ ਲੈਟਸ ਪੱਤਾ ਔਰ ਕਿਊਕੰਬਰ ਹੈ, ਟਮਾਟਰ ਹੈ ਔਰ ਸਪਰਿੰਗ ਅਨੀਅਨ, ਤੇ ਤੁਸੀਂ ਹੋਰ ਕੀ ਖਾਸ ਚੀਜ਼ ਲੈਂਦੇ ਆਪਣੇ ਸੈਲਡ? ਹਾਂਜੀ, ਮੈਂ ਸੈਲਡ ਦੇ ਵਿੱਚ ਬੀਟਰੂਟ ਵੀ ਲੈਂਦੀ ਹੁੰਦੀ ਆ, ਹਾਂਜੀ, ਕਰਕੇ ਕਹਿੰਦੇ ਬਹੁਤ ਗੁੱਡਿਆ ਇਹਦੇ ਲਈ। ਸੋ ਜਦੋਂ ਅਸੀਂ ਇੰਡੀਅਨ ਖਾਣਾ ਖਾਈਦਾ ਫਿਰ ਅਸੀਂ ਲਾਈਕ ਕਰਦੇ ਵੀ ਸੋਚੀਏ ਵੀ ਹੈਲਥੀ ਵੀ ਅਸੀਂ ਖਾਂਦੇ ਆ, ਸੋ ਅਸੀਂ ਸੈਲਡ ਲੈ ਲਈਦਾ ਆ, ਮੈਂ ਔਰ ਮੇਰੇ ਬੱਚੇ ਅਸੀਂ ਸਾਰੇ ਲਾਈਕ ਕਰਦੇ ਸੈਲਡ ਖਾਣਾ। ਸੋ ਤੁਸੀਂ ਬੀਟਰੂਟ ਐਡ ਕਰਦੇ? ਹਾਂਜੀ। ਮੂਲੀ ਨਹੀਂ ਮੈਂ ਲਾਈਕ ਕਰਦੀ, ਮੂਲੀ ਨਹੀਂ ਐਡ ਕਰਦੀ ਨਾ, ਪਰ ਲੈਟਿਸ, ਗਾ, ਯੂ ਨੋ, ਸਾਰਾ ਕੁਛ ਹੈ, ਓਲਿਵਸ, ਐਂਡ ਵੀ ਹੈਵ ਦ ਫੁੱਲ, ਯੂ ਨੋ, ਜਿੱਦਾਂ ਹਾਂਜੀ। ਦੈਟਸ ਲਵਲੀ, ਓਕੇ। ਤੇ ਤੁਸੀਂ ਸਿਸਟਰ ਦੇ ਦੇ ਕੇ ਸਾਰੀਆਂ ਭੈਣਾਂ ਨੂੰ ਇਹ ਵਿਟਾਮਿਨ ਸਾਰਾ ਕੁਛ, ਕਿੰਨੀ ਨੌਲੇਜ ਆ ਕਿ ਇਹਨਾਂ ਚੀਜ਼ਾਂ ਵਿੱਚ ਹੁੰਦੀ ਆ, ਤੇ ਇਸ ਕਰਕੇ ਆਪਾਂ ਜੇਕਰ ਹੋਰ ਖਾਣਾ ਨਹੀਂ ਵੀ ਵਿਟਾਮਿਨ ਦਾ ਖਾ ਸਕਦੇ, ਆਪਾਂ ਸੈਲਡ ਖਾ ਕੇ ਉਹਦੇ ਵਿੱਚ ਵਿਟਾਮਿਨ ਲੈ ਸਕਦੇ। ਔਰ ਬਹੁਤ ਸਾਰੇ ਲੋਕ ਆ ਕਿ ਆਪਣੀ ਮਤਲਬ ਇੰਡੀਅਨ ਅਗਰ ਸੈਲਡ ਬਣਾਉਣਾ ਹੋਵੇ, ਦਿਸ ਮੈਕਸੀਕਨ ਸੈਲਡ, ਦਿਸ ਫਲਾਨਾ ਸੈਲਡ, ਯੇ ਵੋ, ਲੇਕਿਨ ਆਪਣੇ ਇੰਡੀਅਨ ਸੈਲਡ ਵਿੱਚ ਹੋਰ ਅਸੀਂ ਕੀ ਐਡ ਕਰ ਸਕਦੇ ਹਾਂ, ਯੂ ਥਿੰਕ? ਹਾਂਜੀ, ਮੈਂ ਸਿਸਟਰ ਕਮਲੇਸ਼ ਨੂੰ ਪਤਾ ਕਿ ਮੈਂ ਸੈਲਡ ਨਹੀਂ ਖਾਂਦੀ, ਪਰ ਮੈਂ ਬਣਾਉਣ ਦਾ ਮੈਨੂੰ ਬੜਾ ਸ਼ੌਕ ਹੈ। ਜਦੋਂ ਮੈਂ ਸੈਲਡ ਬਣਾਉਂਦੀ ਤਾਂ ਮੈਂ ਇਹਦੇ 'ਚ ਲੈਟਸ, ਟਮਾਟਰ, ਕਿਊਕੰਬਰ, ਓਲਿਵਸ, ਓਲਿਵ ਓਇਲ, ਐਂਡ ਉਹਦੇ ਵਿੱਚ ਮੈਂ ਚੀਜ਼ ਵੀ ਪਾਉਂਦੀ ਹਾਂ, ਅਤੇ ਜੇ ਤੁਸੀਂ ਉਹਦੇ ਵਿੱਚ ਥੋੜ੍ਹਾ ਜਿਹਾ ਓਰੀਗਾਨੋ ਪਾ ਲਓ ਅਤੇ ਉਹ ਹੋਰ ਇਟਾਲੀਅਨ ਜਿਹਾ ਉਹਦੇ ਵਿੱਚ ਟੇਸਟ ਆ ਜਾਂਦਾ ਹੈ। ਸੋ ਉਹ ਡ੍ਰੈਸਿੰਗ ਦੇ ਨਾਲ ਤੁਸੀਂ ਓਰੀਗਾਨੋ ਜ਼ਿਆਦਾ ਕਰ ਸਕਦੇ ਹੋ, ਹੈਨਾ, ਵੰਡਰਫੁਲ। ਅੱਛਾ, ਓਕੇ, ਹੁਣ ਜਦੋਂ ਮੈਂ ਸੈਲਡ ਤਾਂ ਹੋ ਰਿਹਾ ਤਿਆਰ, ਅਤੇ ਜਿਸ ਕੰਮ ਲਈ ਮੈਨੂੰ ਵੀ ਬੁਲਾਇਆ ਹੈਗਾ ਕਿ ਬਹੁਤ ਸਾਰੇ ਮੀਟ ਡਿਸ਼ਿਸ ਪ੍ਰਪੇਅਰ ਕਰਦੀਆਂ, ਅਤੇ ਇੰਗਲੈਂਡ ਵਿੱਚ ਸਾਰੇ ਬੱਚੇ ਵੀ ਬਹੁਤ ਪਸੰਦ ਕਰਦੇ ਮੀਟ, ਸਪੈਸ਼ਲੀ ਕਬਾਬਸ, ਹੈਨਾ, ਸ਼ੀਸ਼ ਕਬਾਬ ਹੋਵੇ ਜਾਂ ਸ਼ਾਮੀ ਕਬਾਬ ਹੋਵੇ, ਕਿਸੇ ਤਰ੍ਹਾਂ ਦਾ ਵੀ ਹੋਵੇ, ਔਰ ਮੈਂ ਯੂਜਲੀ ਆਫਕੋਰਸ ਤੁਸੀਂ ਸਾਰੇ ਜਾਣਦੇ ਬਹੁਤ ਬਿਜ਼ੀ ਹੁੰਦੀ ਹਾਂ, ਲੇਕਿਨ ਮੈਨੂੰ ਜਦੋਂ ਮੈਨੂੰ ਅੱਛਾ ਲੱਗਦਾ ਕਿ ਆਪਣੇ ਬੱਚਿਆਂ ਨੂੰ ਆਪਣੇ ਹੱਥ ਨਾਲ ਬਣਾ ਕੇ ਖਿਲਾਵਾਂ, ਸੋ ਮੈਂ ਬੜੇ ਸ਼ਾਰਟਕੱਟ ਲੱਭੇ ਹੋਏ ਵੀ ਜਲਦੀ ਜਲਦੀ ਬਣ ਜਾਵੇ, ਅੱਛਾ ਵੀ ਬਣ ਜਾਵੇ ਔਰ ਬੱਚੇ ਖਾ ਵੀ ਲੈਣ। ਸੋ ਅੱਜ ਅਸੀਂ ਦੇਖਾਂਗੇ ਕਿ ਅਸੀਂ ਬਣਾ ਰਹੇ ਹਾਂ, ਸਿਸਟਰ ਪੰਮੀ ਲੈ ਕੇ ਆਏ ਨੇ, ਜਿਸ ਤਰ੍ਹਾਂ ਅਸੀਂ ਰਿਕੁਐਸਟ ਕੀਤੀ ਸੀਗੀ ਕਿ ਅਸੀਂ ਅੱਜ ਕਬਾਬ ਬਣਾਵਾਂਗੇ ਔਰ ਬਹੁਤ ਜਲਦੀ ਬਣਾਵਾਂਗੇ ਇਹਨੂੰ, ਅਤੇ ਸਿਸਟਰ ਪੰਮੀ ਜਿਹੜੇ ਨੇ ਦੇਖੋ ਬਹੁਤ ਅੱਛਾ, ਜਿਸ ਤਰ੍ਹਾਂ ਸਰਫਰਾਜ਼ ਯੂਜਲੀ ਮੇਰੇ ਵਾਸਤੇ ਲੈ ਕੇ ਆਉਂਦੇ ਨੇ ਨਾ ਮਿੰਸ ਮੀਟ ਬਣਾ ਕੇ, ਅੱਜ ਬਿਲਕੁਲ ਮੇਰੇ ਖਿਆਲ ਸੇਮ ਰੈਸਿਪੀ ਤੁਸੀਂ ਫੋਲੋ ਕੀਤੀ ਹੈ।
हां जी जिदा असी भी शॉप ते जाके ना उन्होंने अनियन ते उन्होंने ना अज एक ਇਹ ਵੀ ਕਿਹਾ ਕਿ ਕਹਿੰਦੇ ਕਿ ਤੁਸੀਂ ਨਾ ਜੇ ਦੋ ਆਲੂ ਵਿੱਚ ਹੈ ਨਾ ਕਰਵਾ ਲਓ ਤੇ ਉਹ ਵੈਰੀ ਗੁੱਡ ਹੈ ਤੇ ਉਹਨਾਂ ਨੇ ਨਾ ਵਿੱਚ ਆਲੂ ਵੀ ਪਾ ਕੇ ਦਿੱਤੇ ਕੱਚੂ ਪਾ ਦਿੱਤੇ ਹਾਂਜੀ ਕਰਕੇ ਤੇ ਜਿਸ ਤੁਸੀਂ ਸੋਲਟ ਹੁਣ ਥੋੜਾ ਜਿਹਾ ਪਾ ਸਕਦੇ ਆ ਆਪਣੀ ਜਿੰਨਾ ਵੀ ਪਸੰਦ ਕਰਦੇ ਤੇ ਹਰੀ ਮਿਰਚ ਪਾਈ ਸੀਗੀ ਤੇ ਅਨੀਅਨ ਪਾਏ ਸੀਗੇ ਦੋ ਵਿੱਚ ਆਲਰਾਈਟ ਲਵਲੀ ਸੋ ਕਿ ਸਾਡੇ ਕੋਲ ਮਿੰਸ ਹੈਗਾ ਸਾਰਾ ਕੁਝ ਇਹਦੇ ਵਿੱਚ ਮਿਕਸ ਕੀਤਾ ਹੋਇਆ ਗ੍ਰੀਨ ਚਿੱਲੀਜ਼ ਆਲੂ ਦਾ ਮੈਂ ਫਸਟ ਟਾਈਮ ਦੇਖਿਆ ਚਲੋ ਅੱਜ ਦੇਖਦੇ ਹਾਂ ਕਿ ਇਹਦਾ ਟੇਸਟ ਕਿੰਨਾ ਚ ਹਾਂਜੀ ਸਾਡੇ ਕੋਲ ਮਿੰਸ ਹੈ ਔਰ ਅਸੀਂ ਕਬਾਬ ਬਣਾਵਾਂਗੇ ਅੱਛਾ ਪੂਰੀ ਫੈਮਿਲੀ ਆਈ ਥਿੰਕ 3-4 ਈਜ਼ਲੀ ਖਾ ਸਕਣਗੇ ਕਾਫੀ ਜ਼ਿਆਦਾ ਹੈਗਾ ਸੋ ਵੀ ਜਸਟ ਟੇਕ ਅ ਲੰਪ ਆਫ ਮਿੰਸ ਜਿਹੜਾ ਮਿਕਸ ਆਲਰੇਡੀ ਹੈਗਾ ਔਰ ਬਹੁਤ ਸਾਰੇ ਸਾਡੇ ਆਮ ਸ਼ੋਰ ਸਟਬਾ ਮੈਂ ਤੁਸੀਂ ਵੀ ਨਾ ਟਿੱਕੀਆਂ ਬਣਾਉਂਦੇ ਹੋਵੋਗੇ ਬਟ ਹੇਅਰ ਯੂ ਡੋਨਟ ਹੈਵ ਟੂ ਡੂ ਐਨੀਥਿੰਗ ਜਸਟ ਪਿਕ ਅਪ ਯੂ ਨੋ ਸਮ ਮਿੰਸ ਰੱਖਿਆ ਫੋਇਲ ਦੇ ਦੋ ਪੀਸ ਕੱਟੇ ਮੈਂ ਤਾਂ ਇਸ ਤਰ੍ਹਾਂ ਹੀ ਬਣਾਉਂਦੀ ਔਰ ਇੰਨੀ ਜਲਦੀ ਬਣ ਜਾਂਦਾ ਇਹਨੂੰ ਕਬਾਬ ਦਾ ਆਮ ਨੋਟ ਰੀਲੀ ਬੋਦਰਡ ਕਿ ਸ਼ੇਪ ਕਿਸ ਤਰ੍ਹਾਂ ਦੀ ਹੋਵੇ ਇੱਕ ਮਿੰਟ ਹੋਲਡ ਕਰੋਗੇ ਪਲੀਜ਼ ਇਹਨੂੰ ਅੱਛਾ ਇਹਦੇ ਉੱਤੇ ਰੱਖ ਦਿੱਤਾ ਸੈਕਿੰਡ ਪੀਸ ਜਿਹੜਾ ਮੈਂ ਬਣਾਇਆ ਸੀਗਾ ਇਹਨੂੰ ਉੱਪਰ ਰੱਖਣਾ ਲਾਈਕ ਦੈਟ ਐਂਡ ਯੂ ਆਲਵੇਜ਼ ਹੈਵ ਪਤੀਲਾ ਰੈਡੀ ਇਨ ਦਾ ਹਾਊਸ ਸੋ ਸਾਡੇ ਕੋਲ ਜ਼ਰਦਾ ਅੱਜ ਬਣ ਕੇ ਆਇਆ ਇਹ ਦੇਖੋ ਸਿਸਟਰ ਜੀ ਲੈ ਕੇ ਆਇਆ ਅਤੇ ਮੈਂ ਉਹ ਪਤੀਲੇ ਨੂੰ ਚੁੱਕਣਾ ਮੈਂ ਅਤੇ ਇਹਨੂੰ ਇਹਦੇ ਉੱਤੇ ਰੱਖ ਦੇਣਾ ਉਹਦੇ ਵੇਟ ਦੇ ਨਾਲ ਵੀ ਸ਼ੁੱਡ ਹੈਵ ਅ ਠੀਕ ਹੈ ਜੇ ਤੁਸੀਂ ਫਿਰ ਨੋਟ ਸ਼ੋਰ ਕਿ ਐਜਿਸ ਉਹਦੇ ਥੋੜ੍ਹੇ ਜਿਹੇ ਥਿੱਕ ਹੈ ਪਿਕ ਇਟ ਅਪ ਅਗੇਨ ਕੁਛ ਵੀ ਤੁਹਾਡਾ ਵੇਟ ਵਾਲਾ ਪਤੀਲਾ ਪੈਨ ਜੋ ਵੀ ਹੋਵੇ ਥੋੜ੍ਹਾ ਜਿਹਾ ਉਹਨੂੰ ਪ੍ਰੈਸ ਕਰਨਾ ਨਾਲੇ ਹੱਥ ਨਹੀਂ ਗੰਦੇ ਨਾਲੇ ਹੱਥ ਨਹੀਂ ਔਰ ਹੱਥਾਂ ਨੂੰ ਥੋੜ੍ਹਾ ਜਿਹਾ ਤੇਲ ਲਗਾ ਸਕਦੇ ਸੋ ਆਲ ਯੂ ਡੂ ਇਜ਼ ਪਿਕ ਇਟ ਅਪ ਮੈਂ ਤਾਂ ਆਪਣਾ ਮਿੰਨੀ ਗ੍ਰਿਲ ਯੂਜ਼ ਕਰਦੀ ਨਹੀਂ ਜਸਟ ਫੋਰ ਇਟ ਇਨ ਦੇ ਔਰ ਸਾਰਾ ਫੈਟ ਇਹਦਾ ਨਿਕਲਣਾ ਨਾ ਮੈਂ ਦਿਲ ਦੀ ਵੀ ਵੈਸੇ ਮਸ਼ਹੂਰੀ ਕਰ ਰਹੀ ਹਾਂ ਇੱਥੇ ਨਾਲ ਨਾਲ ਓਕੇ ਸੋ ਇਫ ਯੂ ਨੋਟ ਸ਼ੋਰ ਥੋੜ੍ਹਾ ਜਿਹਾ ਤੁਸੀਂ ਲਗਾ ਸਕਦੇ ਹੋ ਆਇਲ ਆਪਣੇ ਹੱਥਾਂ 'ਤੇ ਦੈਟਸ ਵਟ ਆਈ ਡੂ ਥੋੜ੍ਹਾ ਜਿਹਾ ਆਇਲ ਲਗਾ ਕਿਉਂਕਿ ਬਹੁਤ ਸਾਰੇ ਲੋਕ ਜਿਹੜੇ ਹੈਗੇ ਆਇਲ 'ਚ ਵੀ ਫਰਾਈ ਕਰਦੇ ਹੈਗੇ ਜਾਂ ਓਵਨ ਵਿੱਚ ਰੱਖ ਦਿੰਦੇ ਉਹ ਵੀ ਬਹੁਤ ਅੱਛਾ ਹੈ ਤੁਸੀਂ ਟ੍ਰੇ ਦੇ ਵਿੱਚ ਹਾਂਜੀ ਜਿੰਨਾ ਮਰਜ਼ੀ ਤੁਸੀਂ ਰੱਖਿਆ ਇਹਨੂੰ ਆਲੂ ਫੋਇਲ ਪ੍ਰੈਸ ਕਰ ਦੇਣਾ ਬਿਲਕੁਲ ਇਹ ਨਹੀਂ ਕੋਈ ਵੇਟ ਹੈਵੀ ਚੀਜ਼ ਚਾਹੀਦੀ ਸਾਨੂੰ ਠੀਕ ਹੈ ਅਤੇ ਤੁਸੀਂ ਪਲੇਟ ਲੈਣੀ ਪਲੇਟ ਲੈ ਸਕਦੇ ਆ ਅਤੇ ਤੁਸੀਂ ਪਤੀਲਾ ਮੈਂ ਤਾਂ ਪਤੀਲਾ ਹੀ ਰੱਖਦੀ ਹੁੰਦੀ ਫਟਾਫਟ ਪ੍ਰੈਸ ਇਟ ਡਾਊਨ ਨੀਚੇ ਪੁਸ਼ ਕਰ ਦੋ ਇਹਨੂੰ ਪ੍ਰੈਸ ਇਟ ਡਾਊਨ ਚਲੋ ਜੀ थोड़ी देर बाद रेडी हो जाएंगे और साडे कोल पीटा ब्रेड भी हैगा नाल नाल तुसी पीटा ब्रेड भी रख सकते गर्म होगी तो फिलिंग करके सैलड नाल आपां खा सकते हैं सिस्टर थोड़ा नाम की ਸਰਬਜੀਤ ਸਰਬਜੀਤ ਓਕੇ ਸਰਬਜੀਤ ਟਰਾਈ ਕਰਨ ਲੱਗਿਆ ਦੇਖੋ ਤਾਂ ਕਰਕੇ ਜੇ ਗੋਲ ਗੋਲ ਬਣ ਜਾਵੇ ਜਾਂ ਜਿਸਾ ਦੀ ਮਰਜ਼ੀ ਸ਼ੇਪ ਹੋਵੇ ਨਹੀਂ ਕੁਛ ਨਹੀਂ ਕਰਨਾ ਬਸ ਇਸ ਤਰ੍ਹਾਂ ਲੈਣਾ ਉੱਪਰ ਰੱਖ ਦਿਓ ਐਡਾ ਵੱਡਾ ਪਤੀਲਾ ਨਹੀਂ ਕੋਈ ਵੀ ਪੈਨ ਤੁਹਾਡੇ ਕੋਲ ਹੋਵੇ ਐਨੀਥਿੰਗ ਹੈਵੀ ਹੋਵੇ ਦੇ ਯੂ ਗੋ ਓਕੇ ਹੁਣ ਤੁਸੀਂ ਤੁਹਾਡੇ 'ਤੇ ਡਿਪੈਂਡ ਹੈ ਕਿੰਨੀ ਥਿਕਨੈਸ ਇਹਦੀ ਰੱਖਣੀ ਹੈ ਤੁਸੀਂ ਇਹਨੂੰ ਘੱਟ ਵੀ ਰੱਖ ਸਕਦੇ ਆ ਹੋਰ ਵੀ ਪਤਲਾ ਕਰ ਸਕਦੇ ਬਟ ਦੈਟਸ ਓਕੇ Lovely. Yummy, yummy, yummy. That looks nice. Thank you. Bless this food, Lord, in Jesus' name. Amen. Healthy. Yeah, possibly right. Oh, pakode. Dal pakode. Healthy food. ਕਿੰਨੀ ਵਾਰੀ ਦਿਲ ਕਰਦਾ ਕਿ ਕੋਈ ਮਿੱਠੀ ਚੀਜ਼ ਹੋਵੇ ਕਈ ਵਾਰੀ ਹੁੰਦਾ ਘਰ ਵਿੱਚ ਮਿੱਠੀ ਚੀਜ਼ ਨਹੀਂ ਹੁੰਦੀ ਹੈ ਨਾ ਤੁਸੀਂ ਮੈਨੂੰ ਦੱਸ ਸਕਦੇ ਕਿ ਕੀ ਤੁਸੀਂ ਸ਼ੂਗਰ ਖਾ ਲੈਂਦੇ ਜੇ ਤੁਹਾਡਾ ਦਿਲ ਕਰੇ ਮਿੱਠਾ ਖਾਣ ਨੂੰ ਪਰ ਨਹੀਂ ਦਿਲ ਕਰਦਾ ਨਾ ਸ਼ੂਗਰ ਖਾਣ ਨੂੰ ਵੈਸੇ ਰੋ ਸ਼ੂਗਰ ਖਾਣ ਵਾਸਤੇ ਹੋਰ ਕੋਈ ਚੀਜ਼ ਤੁਸੀਂ ਸੋਚਦੇ ਆ ਵੀ ਕੋਈ ਮਿੱਠੀ ਚੀਜ਼ ਹੋਵੇ ਲੇਕਿਨ ਪਤਾ ਨਹੀਂ ਚੱਲਦਾ ਕੀ ਬਣਾਏ ਅਤੇ ਕੀ ਖਾਈਏ ਹੈ ਨਾ ਸੋ ਇਹ ਬੜੀ ਕੁਇਕ ਰੈਸਪੀ ਹੈ ਵੈਸੇ ਤਾਂ ਬ੍ਰੈਕਫਾਸਟ ਆਈਡੀਆ ਹੈਗਾ ਲੇਕਿਨ ਮੈਂ ਕਿਸੇ ਟਾਈਮ ਵੀ ਇਹਨੂੰ ਬਣਾ ਕੇ ਖਾ ਲੈਂਦੀ ਹਾਂ ਆਲ ਆਈਵ ਗੋਟ ਇਜ਼ ਰਾਈਸ ਕ੍ਰਿਸਪੀਜ਼ ਆ ਰਾਈਸ ਕ੍ਰਿਸਪੀਸ ਅਗਰ ਘਰ ਵਿੱਚ ਹੈ ਸੀਰੀਅਲ ਸਾਰਿਆਂ ਦੇ ਘਰ ਹੁੰਦੇ ਆ ਚਿਰੀਓ ਹੋਵੇ ਕੁਛ ਵੀ ਕਿਸੇ ਵੀ ਟਾਈਪ ਦੇ ਤੁਹਾਡੇ ਕੋਲ ਸੀਰੀਅਲ ਹੈਗੇ ਲੈ ਕੇ ਸੋ ਆਪਾਂ ਕੋਲ ਰਾਈਸ ਕ੍ਰਿਸਪੀ ਜਿੰਨਾ ਤੁਸੀਂ ਬਣਾਉਣਾ ਹੈਗਾ ਜਿੰਨਾ ਮਿੱਠਾ ਖਾਣਾ ਹੈਗਾ ਦੋ ਜਣਿਆਂ ਨੇ ਖਾਣਾ ਤਿੰਨ ਜਣਿਆਂ ਨੇ ਖਾਣਾ ਟੀ ਵੀ ਦੇਖ ਰਹੇ ਨਾ ਗਲੋਰੀ ਟੀ ਵੀ ਤਾਂ ਦਿਲ ਕਰਦਾ ਕੁਝ ਜਲਦੀ ਜਲਦੀ ਮਿੱਠਾ ਔਰ ਪ੍ਰੋਗਰਾਮ ਮਿਸ ਨਾ ਹੋ ਜਾਵੇ ਤਾਂ ਮਿਠਾਈ ਦੀ ਦੁਕਾਨ 'ਤੇ ਨਹੀਂ ਜਾਣਾ ਹੈ ਨਾ ਸੋ ਇਹਦੇ ਵਿੱਚ ਅਸੀਂ ਮਾਰਸ਼ਮੈਲੋ ਪਾ ਦੇਣੇ ਦਿਸ ਸ਼ੁੱਡ ਬੀ ਇਨਫ ਤੇ ਇਹਨੂੰ ਆਪਾਂ ਮਾਈਕ੍ਰੋਵੇਵ ਦੇ ਵਿੱਚ ਰੱਖਣਾ ਹੈ ਇਹਨੂੰ ਮਿੰਟ ਤੇ ਤੁਸੀਂ ਕਰ ਦਿਓ 1 ਮਿੰਟ 1 ਹਾਂਜੀ ਜਸਟ ਪ੍ਰੈਸ ਯਾ ਅੱਛਾ ਜੀ 29 ਯਾ ਓਕੇ ਹੋਪਫੁਲੀ ਵੀ ਕੈਨ ਸੀ ਮੈਂ 1 ਮਿੰਟ ਤੇ ਇਹਨੂੰ ਲਗਾਇਆ ਹੈਗਾ ਵਾਈਟ ਸਪੈਚੁਲਾ ਸੀਗਾ ਮੇਰਾ ਹੈ ਨਾ ਵਾਈਟ ਵਾਲਾ ਇਹ ਦੇ ਦਿਓ ਪਲੀਜ਼ ਵਾਹ ਜੀ ਵਾਹ ਸਾਡੇ ਕਬਾਬ ਵੀ ਦੇਖੋ ਹੈਲਥੀ ਕਬਾਬਸ ਬਣ ਰਹੇ ਆ ਓਕੇ ਹਾਂਜੀ ਥੈਂਕ ਯੂ
थोड़ा ध्यान रखना पैंदा है ना कि क्योंकि मार्शमैलो मैं तो कई बार थोड़ा जहा 30 सेकंड के बाद खोल के भी देख सकते हैं बट वी कैन लीव इट फॉर सेफली फॉर अनदर 30 सेकंड्स। मिठा किन्ने जने नु पसंद है? ओ ओके जरदा होर की प्लेटा भी ला दो। केडी मिठाई पसंद है पूछो जरा सिस्टर जी ने सारे नु। केडी वाली आप जामुन गजरेला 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 मेनू सारे मिठे अच्छा मैंने मिनट से रखा से तुसी चेक कर सकते हैं कि सारे जल्दी तरह मैश हो गए ने ओके है भी आ लुक एट द नॉइस ए हो गया एक मिनट तक तुसी चेक कर सकते हैं ठीक है इट्स नॉट वेरी हॉट बट यू कैन जस्ट चेक सारा इन विद द मिक्स करके जल्दी जल्दी ओ भैया पाजी आप प्लेटा का सिस्टर हेल्प कर सकती लड्डू बनाने कितने जिंदगी च लड्डू बनाए हैं नेवर वेल दिस इज योर फर्स्ट चांस ठीक है सो ऑल यू डू इज ग्रैब दिस What champ? There you go. One to two. Oh yeah. Yeah. And मैं चांदी को आके खावे इन देखो गरम गरम खाके भी दिखाओ please फिर पता चले खाओ पर एक बड़ा सारा लड्डू जिन्हें बहुत ज़्यादा मीठा पसंद है और ये वस्त्र बड़ा बड़ा लड्डू खाओ शिला ये Oh very nice सुमा tasty है सुमा भी नहीं कोई गरीब ये ले नहीं Wow बढ़िया है घर दे बनाए हुए लड्डू साडे वास्ते ऑनर है थोनू लड्डू देन दा बिकॉज़ बच्चों वास्ते सीरियल आइडिया बहुत अच्छा है ठीक है ना अगर खोया थोड़ा जा बचा है just throw it in मिठाई नहीं होंदी एक पीस बचा पर सारा नु देना कोकोनट एनीथिंग एनी वैरायटी ओह नाइस इट इज सॉफ्ट हो गई पर ऑफ कोर्स बिकॉज़ असी नु पीटा पॉकेट बनाना है ते थोड़ा जा सानू चाहिदा है कि एनी लिंपी ना होवे ता असी नु गैस ते भी सेक सकदे हां थोड़ी जी ताकि हो जाए ओके असी आई यूज सीजर्स अ लॉट एट होम एंड नाइफ मैं जिते करना लेकिन सीजर यूज करी ये तुसी सारी फिल करनी है आई सजेस्ट दैट तुसी उत्ते थोड़ा थोड़ा कट दियो सारा है पर लेकिन बच्चों के वास्ते तो हैगा जरा क्योंकि जिन्ना खूबसूरती नाल असी फूड नु प्रेजेंट करेंगे उन्ना ही ज्यादा सारे जने खुश होकर खाएंगे है ना सो कट कर लिया हाफ दे विच नान एंड जस्ट ओपन इट अप जेंटली ओके जो भी तुम सॉस पसंद है केचप व्हाटएवर यू वांट टू ईट अंदर पहले पा लेना फिर उन्हें इकट्ठे कर देना ताकि दोनों साइड पे सॉस लग जाए एंड देन यू स्टार्ट फिलिंग विद सैलड ठीक है थोड़े सैलड रखे पाना शुरू कर दो इन व्हाटएवर यू वांट जो जो तुम पसंद है पानी जिन्ना भी फैट होगा निकला पीटा पॉकेट्स बन गए ने और अगर चाहो तो थोड़ा जा मैं वापस रख के I think looks like we have good news. आलो जी एक बचिया है ना कबाब सारे खत्म हो गए खा ले सारे ओह सिस्टर पम्मी नू दे दिए यस है तो सिस्टर पम्मी तुम्हें ज्यादा क्यूकम्बर टमाटर लेटस की चीज पसंद है सारा कुछ पसंद है सारा कुछ पसंद है अंकल ग्रीन पेपर्स
ਅੱਛਾ ਤੁਸੀਂ ਇਦਾਂ ਕਰੋ ਮਾਸਟਰ ਨੂੰ ਦਿਓ ਫਸਟ ਜੀ ਨੂੰ ਬੁਲਾਓ ਉਹਨਾਂ ਨੂੰ ਫਿਰ ਹਾਜ਼ਰੀ ਦੇਣੀ ਪੈਣੀ ਕਿਚਨ ਵਿੱਚ Not at all. Thank you, Ni. But I just want him to enjoy. Oh, this guy is decorated. Tell me if you serve it. I'll just do this. One second. Okay, girls, we've got one kebab pocket left. ठीक है? तापा किन्नु देखिए किन्ने सबसे ज़्यादा काम किता है सही बनाया बहुत बढ़िया What's your favorite drink, Master? Drink? Handy, like soft drink. Diet Coke. Orange juice. And this will be perfect for with orange juice. Thank you. So, morning de vich khao, afternoon de vich khao, late evening. Yeah. Orange vitamin C is very good. That's a perfect choice, actually. Thank you. Right. Well, thank you, ji. Bahut sona. Bahut tasty. Khuda unde nu barkat deve. ਅਤੇ ਨਾਲੇ ਖਾਸ ਕਰਕੇ ਬੈਡਫੋਰਡ ਦੀ ਨਿਊ ਲਾਈਫ ਕ੍ਰਿਸ਼ਚਨ ਫੈਲੋਸ਼ਿਪ ਵੱਲੋਂ ਥੈਂਕ ਯੂ ਫੋਰ ਕਮਿੰਗ ਥੈਂਕ ਯੂ ਇਸ ਪ੍ਰੋਗਰਾਮ ਨੂੰ ਬਣਾਉਣ ਦਾ ਖੁਦਾਵੰਦ ਤੁਹਾਨੂੰ ਸਾਰਿਆਂ ਨੂੰ ਬਹੁਤ ਸਾਰੀ ਬਰਕਤ ਦੇਵੇ ਔਰ ਇਸ ਤੋਂ ਵੀ ਜ਼ਿਆਦਾ ਖੁਦਾਵੰਦ ਤੁਹਾਨੂੰ ਇਸਤੇਮਾਲ ਕਰੇ ਅਤੇ ਹੁਣ ਮੈਂ ਇੱਕ ਵਾਈਟ ਹੋਰ ਲੈ ਲੈਂਦਾ Thank you very much, sisters. God bless you. Thank you. Jam Siki. Haji Khaki, the excitement. It was funny. Yeah. ਤੁਸੀਂ ਇਹੀ ਕਬਾਬ ਜੇ ਟੋਟੀ ਲਾ ਦੇ ਵਿੱਚ ਰੱਖ ਕੇ ਖਾ ਸਕਦੇ ਹੋ ਮੈਕਸੀਕਨ ਟੋਟੀ ਲਾ ਵੈਰੀ ਟੇਸਟੀ ਸੇਮ ਥਿੰਗ ਹਾਂਜੀ ਵੈਰੀ ਟੇਸਟੀ ਓਕੇ ਸਿਸਟਰ ਪੈਮ ਅਸੀਂ ਤੁਹਾਨੂੰ ਅੱਜ ਆਉਣ ਦੀ ਸ਼ੁਕਰਗੁਜ਼ਾਰੀ ਕਰਦੇ ਹਾਂ ਤੁਹਾਡੀ ਤੁਸੀਂ ਸਾਡੀ ਮੀਟਿੰਗ ਦੇ ਵਿੱਚ ਆਏ ਅਤੇ ਫਿਰ ਨੈਕਸਟ ਟਾਈਮ ਫਿਰ ਤੁਹਾਨੂੰ ਮਿਲਾਂਗੇ ਖਦਾਵੰਦ ਤੁਹਾਨੂੰ ਵੀ ਸਾਰਿਆਂ ਨੂੰ ਭਾਜੀ ਸਰਫਰਾਜ਼ ਨੂੰ ਤੁਹਾਨੂੰ ਔਰ ਬੱਚਿਆਂ ਨੂੰ ਬਹੁਤ ਸਾਰੀ ਬਰਕਤ ਦੇਵੇ ਔਰ ਤੁਹਾਡਾ ਥੈਂਕ ਯੂ ਕਰਦੇ ਕਿ ਤੁਸੀਂ ਸਾਡੀਆਂ ਸਾਰੀਆਂ ਭੈਣਾਂ ਨਾਲ ਆਏ ਗੱਲਬਾਤ ਕੀਤੀ ਔਰ ਗੀਤ ਵੀ ਆਪਾਂ ਸਾਰਿਆਂ ਨੇ ਗਾਇਆ ਔਰ ਬਹੁਤ ਇੰਜੋਏ ਕੀਤਾ ਥੈਂਕ ਯੂ ਵੈਰੀ ਮੱਚ ਖਦਾਵੰਦ ਤੁਹਾਨੂੰ ਵੈਲਕਮ ਕਰਦੇ ਅਸੀਂ ਬਹੁਤ ਸਾਰਾ ਔਰ ਇਸੇ ਤਰ੍ਹਾਂ ਅਸੀਂ ਫਿਰ ਖਦਾਵੰਦ ਸਾਨੂੰ ਬੁਲਾਵੇ ਔਰ ਬਹੁਤ ਸਾਰੀ ਬਰਕਤ ਦੇਵੇ ਆਮੇਨ ਮੈਂ ਜਿੰਨੀਆਂ ਵੀ ਮੇਰੀਆਂ ਭੈਣਾਂ ਆਈਆਂ ਮੈਂ ਤੁਹਾਡਾ ਸਾਰਿਆਂ ਦਾ ਦਿਲ ਦੀ ਗਹਿਰਾਈਆਂ ਤੋਂ ਸ਼ੁਕਰ ਕਰਦੀ ਹਾਂ ਖੁਦਾਵੰਦ ਤੁਹਾਨੂੰ ਸਾਰਿਆਂ ਨੂੰ ਬਹੁਤ ਸਾਰੀ ਬਰਕਤ ਦਊਗਾ ਔਰ ਦੇ ਵੀ ਰਿਹਾ ਔਰ ਫਿਰ ਆਪਾਂ ਨੈਕਸਟ ਟਾਈਮ ਮਿਲਾਂਗੇ ਅਗਲੇ ਹਫ਼ਤੇ ਔਰ ਤੁਹਾਡੇ ਆਉਣ ਦਾ ਸਾਰਿਆਂ ਦਾ ਬਹੁਤ ਬਹੁਤ ਥੈਂਕ ਯੂ ਅਤੇ ਹੁਣ ਅਖੀਰ ਦੇ ਵਿੱਚ ਮੈਂ ਪ੍ਰਾਰਥਨਾ ਕਰੂੰਗੀ ਖੁਦਾਵੰਦ ਸਹੀ ਸਲਾਮਤ ਤੁਹਾਨੂੰ ਆਪਣੇ ਆਪਣੇ ਘਰਾਂ ਚਲੇ ਜਾਵੇ ਸਹੀ ਸਲਾਮਤ ਰੱਖੇ ਔਰ ਫਿਰ ਆਪਾਂ ਨੂੰ ਮਿਲਾਵੇ ਔਰ ਇਹ ਪਿਆਰ ਹਮੇਸ਼ਾ ਸਾਡਾ ਇਸੇ ਤਰ੍ਹਾਂ ਬਣਾ ਆਮੇਨ ਪਿਆਰੇ ਪਰਮੇਸ਼ਰ ਜੀ ਅਸੀਂ ਤੁਹਾਡਾ ਧੰਨਵਾਦ ਤੁਹਾਡਾ ਸ਼ੁਕਰ ਤੁਹਾਡੀ ਤਾਰੀਫ਼ ਕਰਦੇ ਹਾਂ ਕਿ ਪਰਮੇਸ਼ਰ ਜੀ ਸੱਚਮੁੱਚ ਜਿਸ ਤਰ੍ਹਾਂ ਅਸੀਂ ਇਸ ਮੀਟਿੰਗ ਨੂੰ ਪ੍ਰਭੂ ਜੀ ਤੁਹਾਡੇ ਨਾਂ ਦੇ ਵਿੱਚ ਸ਼ੁਰੂ ਕੀਤਾ ਸੀ ਪ੍ਰਭੂ ਅਸੀਂ ਜਾਣਦੇ ਹਾਂ ਕਿ ਅਸੀਂ ਬਹੁਤ ਸਾਰੀ ਬਰਕਤ ਪਾਈ ਸਾਡੀਆਂ ਭੈਣਾਂ ਨੇ ਬਹੁਤ ਸਾਰੀ ਬਰਕਤ ਪਾਈ ਆ ਔਰ ਜਿੰਨੇ ਵੀ ਸਾਨੂੰ ਇਸ ਮੀਟਿੰਗ ਨੂੰ ਦੇਖਣਗੇ ਉਹਨਾਂ ਨੇ ਵੀ ਬਹੁਤ ਸਾਰੀ ਬਰਕਤ ਪਾਉਣੀ ਆ ਹੁਣ ਖੁਦਾਵੰਦ ਜੀ ਜਿਸ ਤਰ੍ਹਾਂ ਮੇਰੀਆਂ ਭੈਣਾਂ ਆਪਣੇ ਆਪਣੇ ਘਰਾਂ ਨੂੰ ਜਾਣ ਪਰਮੇਸ਼ਰ ਜੀ ਉਹਨਾਂ ਨੂੰ ਬਹੁਤ ਸਾਰੀ ਬਰਕਤ ਦੇਣੀ ਸਹੀ ਸਲਾਮਤ ਲੈ ਕੇ ਜਾਣਾ ਔਰ ਇਸੇ ਤਰ੍ਹਾਂ ਫਿਰ ਸਾਡੇ ਨਾਲ ਮਨਾਉਣਾ ਔਰ ਪ੍ਰਭੂ ਜੀ ਤੁਹਾਡਾ ਲੱਖ ਲੱਖ ਸ਼ੁਕਰ ਕਰਦੇ ਇਸ ਪਿਆਰ ਮੁਹੱਬਤ ਦੇ ਲਈ ਕਿ ਪਿਆਰ ਹੀ ਹੈ ਜੋ ਪਰਮੇਸ਼ਰ ਸਾਨੂੰ ਇਕੱਠਿਆਂ ਕਰਦਾ ਕਿ ਅਸੀਂ ਰਲ ਕੇ ਪ੍ਰਭੂ ਯਿਸੂ ਮਸੀਹ ਦੇ ਨਾਂ ਦੀ ਤਾਰੀਫ਼ ਔਰ ਉਸ ਦੀ ਵਡਿਆਈ ਕਰ ਸਕੀਏ ਔਰ ਖੁਦਾਵੰਦ ਜੀ ਤੁਹਾਡੇ ਨਾਂ ਨੂੰ ਅਸੀਂ ਉੱਚਾ ਕਰ ਸਕੀਏ ਪ੍ਰਭੂ ਜੀ ਤੁਹਾਡਾ ਸ਼ੁਕਰ ਤੁਹਾਡਾ ਧੰਨਵਾਦ ਕਰਦੇ ਹਾਂ ਤੁਸੀਂ ਮੇਰੀ ਇਕੱਲੀ ਇਕੱਲੀ ਭੈਣ ਨੂੰ ਛੋਟੀਆਂ ਬੱਚੀਆਂ ਨੂੰ ਬਹੁਤ ਸਾਰੀ ਬਰਕਤ ਦੇਣੀ ਇਹਨਾਂ ਦੇ ਪਰਿਵਾਰਾਂ ਨੂੰ ਬਰਕਤ ਦੇਣੀ ਔਰ ਇਹਨਾਂ ਨੂੰ ਇਸੇ ਤਰ੍ਹਾਂ ਆਪਣੇ ਵਿੱਚ ਮਜ਼ਬੂਤ ਰੱਖਣਾ ਯਿਸੂ ਮਸੀਹ ਨਾਂ ਦੇ ਵਿੱਚ ਮੰਗ ਲੈਂਦੇ ਹਾਂ ਔਰ ਪਾ ਲੈਂਦੇ ਹਾਂ ਆਮੇਨ